सत श्रीकाल दोस्तों, मैं हाँ गीतकार मनप्रीत टिवाणा। जिवें तुसीं मेरे गीतां च सुणदे हो, मेरा पिंड महल कलां जिला बरनाला दे विच। साडा इलाका जिला बरनाला तों जे आपां इधर आईए लुधियाणे वल नूं, लुधियाणा जिला शुरू हुंदा तां पिंड पैंदा है जलाल दीवाल। बहुत वड्डा पिंड, बड़े इतिहासक पिंड दा नां है जलाल दीवाल। तो मैनूं इस गल दी खुशी है बहुत वड्डी, अज असीं जलाल दीवाल खड़े हैं। तो मैं अज डॉक्टर हरविंदर सिंह सिद्धू जलाल दीवाल दे निवासी ने, जिन्हों का वातावरण के बहुत वड्डी जिहड़ी लहर चलती है वातावरण के सुधार च, खेती के जिहड़े सुधारां की गल करते हैं। तो मैं अज उचेचे तौर पर बाई जी उन्होंने मिलना है, मेरा आपके इलाके ने मेरे भरा ने। तो मैं बड़ा चंगा लग्या अज इन्हां दा देख के सारा उपराला। इस उपराले बारे संखेप दे विच तुहाडे नाल जरूर गलबात करते हैं। जिहड़े भी सज्जण इस इलाके दे आ जां पूरे पंजाब दे जां बल्कि पूरे देश दे, जिहड़े खास तौर पर खेतीबाड़ी नाल किसानी नाल जुड़े हुए साडे दोस्त मित्र भरा ने, तो वह इन्हों गलों वाल जरूर आप गौर करिए और इन्हों के नाल जुड़िए, इन्हों की संस्था के नाल जुड़िए। तो आप रल मिल के जिवें वह कहते दीवे दीवा बालिए दिवाली बन जाती है, तो दीवा दीवा बाल के जो आप इकट्ठे होवांगे तो रोशनी होगी, सानू बहुत फायदा होगा। तो हालांकि चारे पासे बहुत कुछ जिहड़ा गलत हो ही जांदा जां हो रहा उहदे बारे बहुत कुछ कहा जा सकदा, पर संखेप दे विच अज दे इस गल बारे ये जिहड़े खेतीबाड़ी दे संद ने, इन्हां ने एक समूहिक रूप दे विच एकत्र कीते है। तो ज़्यादा मैं नहीं गल करता, ज़्यादा डॉक्टर साहब दसोंगे। तो डॉक्टर साहब, मैं लगता कि आप जी अपनी गल है सारे दोस्तों मित्रों ना जरूर साझी करिए। सत श्रीकाल बी जी। मनप्रीत बई जी, असं 2012 तो वैसे उद्यम शुरू किया, 2018 तो कुछ ऑर्गेनाइजेशन साढ़े नाल आके जुड़िया, जिन्होंने सानू इस बिना तो ये दिते सीगे संद के असी खेती की इनपुट किवें घट करनी है, कि खेती के जड़े मतलब बीजण दे जिहड़े साडे खर्चे आउंदे ने, चाहे वह पेस्टीसाइड दे आ चाहे बिजाई दे ने, वह किवें घट कर सकदे हां। वह इस तरह ही घट हो सकदे आ कि जदों असीं ग्रुप दे विच समूह तौर ते साडा 40-50 फार्मर दा जिहड़ा ग्रुप है, लेकिन साडा असीं 5000 फार्मर नाल कम करदे हां पूरे हल्के च बरनाला और लुधियाणा जिले दे विच। तां जिहड़ी मशीनरी है, वड्डा खर्चा किसान नूं अज मशीनरी दा ही है, ते जे मशीनरी दा खर्चा घट हो जावे ते मशीनरी मतलब रेंट ते लै के यूज़ करन लग जाईए, एक दूजे नाल मिल के यूज़ करन लग जाईए, ਤਾਂ ਸਾਡਾ ਮਤਲਬ ਤੁਸੀਂ ਆਪ ਹੀ ਆੜਤੀ ਦਾ ਵਿਆਜ ਲਾ ਲਿਓ ਵੀ ਇੱਕ ਮਸ਼ੀਨ ਜੇ 1.5 ਲੱਖ ਦੀ ਹੁੰਦੀ ਹੈ ਕਿੰਨਾ ਆਉਂਦਾ ਹੈ, ਤਾਂ ਅਸੀਂ ਉਹ ਵਿਆਜ ਵੀ ਬਚਾ ਸਕਦੇ ਹਾਂ। ਸੋ ਸਾਡੀ ਇਹ ਕੋਸ਼ਿਸ਼ ਅਸੀਂ 2018-19 'ਚ ਸ਼ੁਰੂ ਕੀਤੀ ਸੀਗੀ। ਸਾਡਾ ਮੇਨ ਇਹੀ ਸੀਗਾ ਕਿ ਆਪਦੇ ਏਰੀਏ ਦੇ ਵਿੱਚ ਜਿਹੜੇ ਆਪਦੇ ਪਿੰਡ ਨੇ, ਆਪਦੇ ਭੈਣ ਭਾਈ ਨੇ, ਹੈ ਨਾ, ਨਵੀਂ ਚੀਜ਼ ਅਸੀਂ ਕਿਵੇਂ ਲੈ ਕੇ ਆਈਏ। ਸੋ ਪਰਾਲੀ ਨੂੰ ਮੈਨੇਜ ਕਰਨ ਦੇ ਵਿੱਚ ਕਿਸਾਨਾਂ ਨੂੰ ਤਕਲੀਫ ਆਉਂਦੀ ਸੀ, ਤਕਲੀਫ ਕੀ ਸੀ, ਮਸ਼ੀਨਾਂ ਦੀ ਤਕਲੀਫ ਸੀ। ਸੋ ਅਸੀਂ ਉਸੇ ਲੈਵਲ 'ਤੇ ਹੀ ਲੱਗੇ ਹੋਏ ਹਾਂ ਔਰ ਬਹੁਤ ਸਾਰੀ ਮਤਲਬ ਖੁਸ਼ੀ ਵਾਲੀ ਇਹ ਗੱਲ ਹੁੰਦੀ ਹੈ ਕਿ ਹੌਲੀ ਹੌਲੀ 3-4 ਸਾਲਾਂ ਦੇ ਵਿੱਚ ਫਾਰਮਰ ਮੋਟੀਵੇਟ ਹੋਇਆ ਔਰ ਗਰੁੱਪ ਦੇ ਨਾਲ ਜੁੜ ਰਿਹਾ ਔਰ ਫਾਇਦਾ ਚੱਕ ਰਿਹਾ। ਅਤੇ ਮੇਰੀ ਤਾਂ ਮੈਂ ਹਮੇਸ਼ਾ ਇਹੀ ਅਸੀਂ ਕਹਿੰਦੇ ਹੁੰਦੇ ਹਾਂ, ਸਾਡਾ ਮਤਲਬ ਦੋ ਸਾਡੇ ਸਲੋਗਨ ਹੈ ਕਿ ਇੱਕ ਤਾਂ ਇਨਪੁੱਟ ਕਿਵੇਂ ਘੱਟ ਕਰ ਸਕਦੇ ਹਾਂ ਆਪਾਂ, ਕਿ ਮਿਲ ਕੇ ਘੱਟ ਕਰੀਏ, ਜਿੰਨੀ ਦੇਰ ਅਸੀਂ ਮਿਲਦੇ ਨਹੀਂ, ਸਾਡੇ ਦਾਦੇ ਪੜਦਾਦੇ ਆਪ ਤਾਂ ਪਾਉਂਦੇ ਸੀ, ਅਸੀਂ ਯਾਰ ਮਸ਼ੀਨਾਂ ਦੀ ਵੀ ਨਹੀਂ ਪਾ ਸਕਦੇ ਸਾਡੇ ਕੋਲ, ਉਹਨਾਂ ਕੋਲ ਕੁਛ ਨਹੀਂ ਸੀ, ਆਪ ਤਾਂ ਪਾ ਕੇ ਉਹ ਕੁੱਟ ਕੁੱਟ ਕੇ ਕਣਕਾਂ ਕੁਣਕਾਂ ਕੱਢ ਲੈਂਦੇ ਸੀ, ਹੁਣ ਸਾਡੇ ਕੋਲ ਟਰੈਕਟਰ ਨੇ, ਮਸ਼ੀਨਾਂ ਨੇ, ਸਾਰਾ ਕੁਛ, ਅਤੇ ਅਸੀਂ ਮਿਲ ਕੇ ਅਸੀਂ ਕਿਉਂ ਕਰਜਾਈ ਹੋਈ ਜਾ ਰਹੇ, ਅਸੀਂ ਲੋਹੇ ਦੇ ਲੋਹਾ ਲੈ ਲੈ ਕੇ ਕਰਜਾਈ ਹੋਈ ਜਾ ਰਹੇ। ਤਾਂ ਅਸੀਂ ਥੋੜ੍ਹਾ ਜਿਹਾ ਇੱਕੋ ਹੀ ਚੀਜ਼ ਕਰਨੀ ਹੈ ਕਿ ਸਬਰ, ਅਸੀਂ ਦਾਦਿਆਂ ਪੜਦਾਦਿਆਂ ਨਾਲ ਸਬਰ ਮਤਲਬ ਜੀਨ ਜਗਾਉਣੇ ਆ, ਵੀ ਸਬਰ ਜਗਾ ਕੇ ਤਾਂ ਅਸੀਂ ਮਸ਼ੀਨਾਂ ਦੇ ਨਾਲ ਮਤਲਬ ਮਿਲ ਕੇ ਜਾਂ ਸੁਸਾਇਟੀਆਂ ਨੂੰ ਕਾਮਯਾਬ ਕਰਕੇ, ਸਾਡਾ ਖੇਤੀ ਦਾ 19 ਦਿਨ ਕਾਮਯਾਬ ਵੀ ਨਹੀਂ ਹੋ ਸਕਦੀ ਜਿਸ ਲੈਵਲ 'ਤੇ ਮਸ਼ੀਨਰੀ ਦੀ ਵਰਤੋਂ ਵੱਧ ਰਹੀ ਹੈ। ਜੇ ਅਸੀਂ ਇਕੱਲੇ ਹਾਂ ਖਰਚ ਨਹੀਂ ਘਟਾਵਾਂਗੇ, ਅਸੀਂ ਮਸ਼ੀਨਰੀ ਨਹੀਂ ਲਵਾਂਗੇ। ਸੋ ਸਾਡੇ ਕੋਲ ਹਰ ਤਰ੍ਹਾਂ ਦੀ ਮਸ਼ੀਨਰੀ ਹੈ ਵੀਰ ਜੀ, ਅਸੀਂ ਸੀਜ਼ਨ ਦੇ ਵਿੱਚ ਹੁਣ ਵੀ ਜਿਵੇਂ ਚੱਲਦਾ, ਹੁਣ ਜ਼ਿਆਦਾ ਤਵੀਆਂ ਦੀ ਜ਼ਰੂਰਤ ਹੁੰਦੀ ਹੈ, ਤਾਂ ਹਰ ਤਰ੍ਹਾਂ ਦਾ ਫਾਰਮਰ ਆਉਂਦਾ ਅਤੇ ਫਾਰਮਰ ਖੁਸ਼ ਵੀ ਬੜੇ ਨੇ ਕਿ ਮਸ਼ੀਨ ਲੈ ਗਏ ਅਤੇ ਸਾਨੂੰ ਤਵੀਆਂ ਲੈਣੀਆਂ ਨਹੀਂ ਪਈਆਂ। ਇਸੇ ਤਰ੍ਹਾਂ ਹੀ ਅੱਗੇ ਸੀਜ਼ਨ ਦੇ ਵਿੱਚ ਤਾਂ ਅਸੀਂ ਤਾਂ ਇਸ ਗਰੁੱਪ ਨੂੰ ਪੂਰਾ ਮਤਲਬ ਜਿਹੜਾ ਆਪਣਾ ਮਤਲਬ ਏਰੀਆ ਜਿਹੜਾ ਮਾਲਵਾ ਕਹਿ ਲਓ ਜਾਂ ਆਪਣਾ ਮਹਿਲ ਕਲਾਂ ਬਿਲਟ ਹੈ, ਹੈ ਨਾ, ਇਹ ਸੰਘਰਸ਼ਾਂ 'ਚ ਅੱਗੇ ਰਹੀ ਹੈ। ਠੀਕ ਹੈ। ਸੋ ਖੇਤੀ 'ਚ ਅਸੀਂ ਸਾਡੀ ਕੋਸ਼ਿਸ਼ ਹੈ ਵੀ ਆਪਾਂ ਇਹ ਨਵੀਆਂ ਪਿਰਤਾਂ ਜਿਹੜੀਆਂ ਹੈਗੀਆਂ ਪਾਈਏ, ਮਿਲ ਕੇ ਹਰ ਬੰਦਾ ਜੁੜੇ, ਕੋਈ ਨਾ ਕੋਈ ਕੋਈ ਇੱਥੇ ਸਮਾਂ ਦੇ ਸਕਦਾ, ਕੋਈ ਕਿਸੇ ਨਾ ਕਿਸੇ ਤਰੀਕੇ ਨਾਲ, ਅਤੇ ਇਹਨੂੰ ਜਿਹੜਾ ਹੈਗਾ ਹੋਰ ਸਾਡੀ ਮਨ ਦੀ ਮੰਸ਼ਾ ਕਿ ਵੱਧ ਤੋਂ ਵੱਧ ਫਾਰਮਰਾਂ ਨੂੰ ਨਾਲ ਜੋੜ ਕੇ ਮਸ਼ੀਨਰੀ ਦੇ ਜਿਹੜੇ ਉਹਦੇ ਖਰਚੇ ਉਹਦੇ ਘੱਟ। ਬਹੁਤ ਡਾਕਟਰ ਸਾਹਿਬ, ਬਹੁਤ ਧੰਨਵਾਦ। ਦੋਸਤੋ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਸੰਖੇਪ ਦੱਸੇ, ਬਾਕੀ ਡਿਟੇਲ ਦੇ ਵਿੱਚ ਤੁਸੀਂ ਇਹਨੂੰ ਆ ਕੇ ਮਿਲੋ, ਵੱਡੀ ਗੱਲ ਹੈ। ਔਰ ਇਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਸੰਘਰਸ਼ਾਂ ਦੀ ਗੱਲ ਕੀਤੀ ਹੈ, ਅਤੇ
ਇਹ ਸੰਘਰਸ਼ ਨਾਲ ਜੁੜਿਆ ਹੋਇਆ ਪਰਿਵਾਰ ਹੈ। ਬਾਬਾ ਦੁੱਲਾ ਸਿੰਘ ਜਲਾਲਦੀਵਾਲ ਜਿਨ੍ਹਾਂ ਦਾ ਸੰਘਰਸ਼ ਦੇ ਵਿੱਚ ਬਹੁਤ ਵੱਡਾ ਨਾਮ ਰਿਹਾ, ਬਹੁਤ ਵੱਡਾ ਯੋਗਦਾਨ ਰਿਹਾ। ਇਹ ਉਹਨਾਂ ਦੇ ਪਰਿਵਾਰ, ਉਹਨਾਂ ਦੇ ਅੱਗੋਂ ਜਿਹੜੀ ਪੀੜ੍ਹੀ ਦਰ ਪੀੜ੍ਹੀ ਤੁਰਦੀ ਹੋਈ, ਸੋ ਇਹ ਉਹਨਾਂ ਦੇ ਪੜਪੋਤਰੇ ਨੇ ਬਾਬਾ ਦੁੱਲਾ ਸਿੰਘ ਜਲਾਲਦੀਵਾਲ ਜੀ ਦੇ। ਅਤੇ ਇਹਨਾਂ ਤੋਂ ਬਹੁਤ ਆਪਾਂ ਫਾਇਦਾ ਲੈ ਸਕਦੇ ਹਾਂ। ਡਾਕਟਰ ਸਾਹਿਬ ਨੂੰ ਆ ਕੇ ਮਿਲੋ ਰਾਏਕੋਟ ਬਰਨਾਲਾ ਰੋਡ ਦੇ ਉੱਤੇ। ਰਾਏਕੋਟ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ ਤਾਂ ਪਹਿਲਾ ਹੀ ਪਿੰਡ ਆਉਂਦਾ ਜਲਾਲਦੀਵਾਲ ਮੇਨ ਰੋਡ ਦੇ ਉੱਤੇ, ਤਾਂ ਤੁਸੀਂ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਟਰੈਕਟਰ ਜਾਂ ਹੋਰ ਜਿਹੜੇ ਖੇਤੀਬਾੜੀ ਦੇ ਸੰਦ ਨੇ ਜਿਹਨਾਂ 'ਤੇ ਅਸੀਂ ਲੱਖਾਂ ਰੁਪਈਆ ਖਰਚ ਕਰਦੇ ਹਾਂ ਔਰ ਸਾਰਾ ਸਾਲ ਫਿਰ ਉਹ ਕੁਛ ਦਿਨ ਵਰਤ ਕੇ ਅਸੀਂ ਖੜਾ ਦਿੰਦੇ ਹਾਂ, ਅਤੇ ਉਹਨਾਂ ਨੂੰ ਆਪਾਂ ਜਿੰਨਾ ਵੱਧ ਤੋਂ ਵੱਧ ਲਾਹਾ ਲੈ ਸਕਦੇ ਹਾਂ, ਚਾਹੇ ਉਹ ਕਿਰਾਏ ਦੇ ਰੂਪ ਦੇ ਵਿੱਚ, ਜਿਵੇਂ ਡਾਕਟਰ ਸਾਹਿਬ ਨੇ ਆਫਤ ਦੀ ਗੱਲ ਕੀਤੀ ਹੈ ਤਾਂ ਬਚਪਨ ਮੈਨੂੰ ਯਾਦ ਆ ਗਿਆ, ਆਫਤ ਉਦੋਂ ਪੈਂਦੀਆਂ ਹੁੰਦੀਆਂ ਸੀ, ਇੱਕ ਦੂਜੇ ਦੀ ਮਦਦ ਕਰਦੇ ਸੀ। ਸੋ ਜ਼ਰੂਰ ਡਾਕਟਰ ਸਾਹਿਬ ਨੂੰ ਮਿਲੋ ਔਰ ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਤੁਹਾਨੂੰ ਮਿਲ ਕੇ ਇਸ ਟੀਮ ਨੂੰ ਬਹੁਤ ਖੁਸ਼ੀ ਹੋਊਗੀ। ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਮੈਨੂੰ ਇਸ ਗੱਲ ਦਾ ਮਾਣ ਵੀ ਹੈ ਕਿ ਮੇਰਾ ਆਪਦਾ ਇਲਾਕਾ ਹੈ, ਮੇਰੇ ਆਪਦੇ ਇਲਾਕੇ ਦੇ ਪਿੰਡ ਨੇ ਔਰ ਮੇਰੇ ਆਪਦੇ ਇਲਾਕੇ ਦੇ ਮੇਰੇ ਭਰਾ ਦੇ ਨਾਲ, ਅਤੇ ਮੈਨੂੰ ਦਿਲ ਕੀਤਾ ਕਿ ਸਿਰਫ ਅਸੀਂ ਇਕੱਲੇ ਗੀਤਾਂ ਦੀਆਂ ਗੱਲਾਂ ਜਾਂ ਗਾਣਿਆਂ ਵਜਾਣਿਆਂ ਦੀਆਂ ਗੱਲਾਂ ਸਾਰਾ ਦਿਨ ਕਰਦੇ ਰਹਿੰਦੇ ਹਾਂ, ਔਰ ਮੈਨੂੰ ਲੱਗਦਾ ਹੁੰਦਾ ਕਿ ਹੋਰ ਵੀ ਕੰਮ ਬਹੁਤ ਸਾਰੇ ਕਰਨ ਵਾਲੇ ਆ। ਮੈਨੂੰ ਅੱਜ ਅੱਛਾ ਲੱਗਿਆ ਕਿ ਉਹ ਸਾਰੇ ਮਾਹੌਲ ਤੋਂ ਪਾਸੇ ਹਟ ਕੇ ਆਪਾਂ ਜ਼ਮੀਨ ਨਾਲ ਜੁੜੀਏ, ਕਿਉਂਕਿ ਆਪਾਂ ਸਭ ਨੇ ਅੰਨ ਖਾਣਾ, ਸਭ ਨੇ ਰੋਟੀ ਖਾਣੀ ਹੈ, ਅਤੇ ਜੇ ਅਸੀਂ ਕਿਸਾਨ ਸਾਡੇ ਖੁਸ਼ ਹੋਣਗੇ, ਖੁਸ਼ਹਾਲ ਹੋਣਗੇ, ਸਾਡੇ ਮਜ਼ਦੂਰ ਖੁਸ਼ ਖੁਸ਼ਹਾਲ ਹੋਣਗੇ, ਸਾਡੇ ਪਿੰਡ ਖੁਸ਼ਹਾਲ ਹੋਣਗੇ, ਸਾਡੇ ਸ਼ਹਿਰ ਖੁਸ਼ਹਾਲ ਹੋਣਗੇ, ਤਾਂ ਹੀ ਆਪਾਂ ਸਾਰੇ ਖੁਸ਼ਹਾਲ ਹੋਵਾਂਗੇ। ਬਹੁਤ ਬਹੁਤ ਮਿਹਰਬਾਨੀ, ਜ਼ਰੂਰ ਡਾਕਟਰ ਸਾਹਿਬ ਨੂੰ ਮਿਲਿਓ। ਡਾਕਟਰ ਹਰਮਿੰਦਰ ਸਿੰਘ ਸਿੱਧੂ, ਪਿੰਡ ਜਲਾਲਦੀਵਾਲ, ਜ਼ਿਲ੍ਹਾ ਲੁਧਿਆਣਾ। ਬਹੁਤ ਮਿਹਰਬਾਨੀ।